महाराज भाई उन्हें जिज्ञासुआ महापुरखा की कीमत नहीं कोई कह के दस सकता कि कितना कमोला है उन्हों का, कीमत कथन तो बाहर है उन्होंने। जेड़ी परमेश्वर की प्राप्ति है, भेदता का आनंद है, वाहिगुरु के नाल मलाप है, ओरी भी कीमत कह के दसी नहीं जाती महापुरखा बारे। हर वार कर सुहागणी, हर हर वार कर सुहागणी, हर वार कर सुहागणी, हर जो हरी है वर पति जिन्ह ने उसनु पा लिया घर हिरदे सुहागनी आनंद वाली हन। निर्मल सच है नाई, ओ निर्मल उजल हो गई सच्चे दा नाम जपने करके। मन मह मनुआ जे मरै, मन मह मनुआ जे मरै, जे पा जेड़ा मन है ये मन मनन दे मह विच लग जावे फिर कहिंदे मनुआ मरै, ये मर जांदा है मन जे मनन विच लग जावे ते संसार वालों मर जावे। पिर रावै नार, उस जिग्यासु रूप नार इस्त्री नू पिर पति रावै मानदा, एवें नहीं जे मन मनन विच लग जावे ते मनुआ मर जावे संसार वालों मोह टुट जावे तां पिर रावै नार, तां पिर पति दे आनंद नू मानदी है नार इस्त्री जीव रूप भाष बिरती। इकत तागै रल मिलै, भाई जी इकत तागै रल मिले अगे की है, गल मोतियन का हार, जिवें गल दे विच मोतियां दा हार हुंदा है ते इक तागे दे विच ओह रल मिल जांदा है। मोती बहुते होण ते वखरे वखरे प्रतीत हुंदे है पर तागे विच पै जाण ते इकट्ठे हो जांदे है, ओह गल दा हार बन जांदे हन। इसे तरह महाराज कहिंदे हन इकत तागै रल मिलै, जे भाई एकता रूपी तागे दे विच रल मिल जावे गल मोतियन का हार, फिर ओह गल दे मोतियां दा हार जेड़े गल च मोती पैंदे हन सो मोतियां दी तरह हार रूपी बन जांदा है। एकत जो एक परमेश्वर है तत् सिद्धांत दे गए ज्ञान, सिद्धांत स्वरूप दे जेड़ा ज्ञान देण वाला है ओदी एकता रूपी तागे विच रल जावे फिर कहिंदे मिल, फिर मिल जावेगा ते गल अभेद मेच रूपी कंठ दे विच वैराग विवेक आदि जेड़े हन मोती ए भाई हार बन करके सो आनंद माणेगा मिल जावेगा। एकता रूपी तत् सिद्धांत दे गे ज्ञान दे देण वाला जो परमेश्वर है ओहदे विच जदों एकता कर लवेगा रल जावेगा फिर कहिंदे मिल, ओहदे नाल मिल जावेगा परमेश्वर नाल मिल करके अभेद निशा रूपी गल दे विच वैराग ते विवेक रूपी मोतियां दा हार बन के पहन लवेगा। संत सभा सुख उपजै, भाई संता सभा संत महात्मा दी सभा विच मिलने करके सुख आनंद उपजै पैदा हुंदा है, सहत भाव प्रकाश दे सहत भाव प्रेम दे मिलना करे सभा। गुरमुख नाम आधार, गुरमुखन तो नाम दा आधार आसरा है, खिन मह उपजै खिन खपै, ए खिन दे विच दी उपजे हन उपजे पैदा हुंदे हन पदार्थ, खिन मात्र दे विच दी खपा नास हो जांदे हन। खिन आवै खिन जाए, खिन विच दी जीव आउंदा है जम के ते खिन विच दी मर के चलिया जांदा है, फिर पड़े खिन मह उपजै खिन खपै, खिन मह उपजै खिन खपै, गुरु दी कृपा होवे ता खिन मह उपजै खिन मात्र दे विच दी संतोख पैदा हो जावे, खिन खपै खिन मात्र दे विच दी लोभ खपा नास हो जांदा है। खिन आवै खिन जाए, ते खिन आवै खिन जाए खिन मात्र दे विच दी सो शांति पैदा हो जावे हिरदे विच आ जावे ता खिन जाए खिन मात्र दे विच जिहड़ी तृष्णा है ਉਹ ਚਲੀ ਜਾਂਦੀ ਹੈ ਦੂਰ ਹੋ ਜਾਂਦੀ ਹੈ। ਖਿਨ ਮਹ ਉਪਜੈ ਖਿਨ ਖਪੈ, ਖਿਨ ਮਹ ਉਪਜੈ ਖਿਨ ਖਪੈ, ਜੇ ਖਿਨ ਮਾਤਰ ਦੇ ਵਿੱਚ ਦੀ ਉਪਜੈ ਪੈਦਾ ਹੋ ਜਾਵੇ ਵੈਰਾਗ, ਜੇ ਖਿਨ ਮਾਤਰ ਦੇ ਵਿੱਚ ਦੀ ਵੈਰਾਗ ਹਿਰਦੇ ਚ ਪੈਦਾ ਹੋ ਜਾਵੇ ਖਿਨ ਖਪੈ, ਤੇ ਖਿਨ ਮਾਤਰ ਦੇ ਵਿੱਚ ਦੀ ਮੋਹ ਖਪਾ ਨਾਸ ਹੋ ਜਾਂਦਾ ਹੈ ਵੈਰਾਗ, ਉਹ ਫਿਰ ਮੋਹ ਨੀ ਪੈਦਾ ਹੁੰਦਾ। ਖਿਨ ਆਵੈ ਤੇ ਖਿਨ ਆਵੈ ਸੋ ਖਿਨ ਆਵੈ ਖਿਨ ਵਿੱਚ ਦੀ ਵਿਵੇਕ ਪੈਦਾ ਹੋ ਜਾਵੇ ਹਿਰਦੇ ਵਿੱਚ, ਖਿਨ ਜਾਏ ਤੇ ਖਿਨ ਮਾਤਰ ਦੇ ਵਿੱਚ ਦੀ ਸੋ ਜਿਹੜਾ ਅਗਿਆਨ ਹੈ ਉਹ ਜਾਏ ਚਲਿਆ ਜਾਂਦਾ ਹੈ,
ਦੂਰ ਹੋ ਜਾਂਦਾ ਹਿਣ ਮਹ ਉਪਜੈ ਖਿਨ ਖਪੈ ਖਿਣ ਮਹਿ ਉਪਜੈ ਖਿਨ ਖਪੈ ਸੋ ਖਿਣ ਮਹਿ ਉਪਜੈ ਜੇ ਖਿਣਕ ਮਾਤਰ ਦੇ ਵਿੱਚ ਜੀ ਸੋ ਹਿਰਦੇ ਦੇ ਵਿੱਚ ਸੰਤੋਖ ਤੇ ਸ਼ਾਂਤੀ ਤੇ ਵੈਰਾਗ ਤੇ ਵਿਵੇਕ ਹੋ ਗਿਆ ਹੈ ਜੇ ਖਿਣ ਮਹਿ ਉਪਜੈ ਖਿਨ ਖਪੈ ਖਿਣ ਮਾਤਰ ਦੇ ਵਿੱਚ ਜੀ ਹਿਰਦੇ ਦੇ ਵਿੱਚ ਨਿਮਰਤਾ ਉਪਜੈ ਪੈਦਾ ਹੋ ਜਾਵੇ ਖਿਨ ਖਪੈ ਖਿਨ ਮਾਤਰ ਦੇ ਵਿੱਚ ਦੀ ਹੰਕਾਰ ਖਪੈ ਨਾਸ ਹੋ ਜਾਂਦਾ ਹੈ ਖਿਨ ਆਵੈ ਜੇ ਖਿਨ ਮਾਤਰ ਦੇ ਵਿੱਚ ਦੀ ਬ੍ਰਹਮ ਗਿਆਨ ਹਿਰਦੇ ਵਿੱਚ ਆ ਜਾਵੇ ਖਿਨ ਜਾਏ ਖਿਨ ਮਾਤਰ ਦੇ ਵਿੱਚ ਦੀ ਦੇਹ ਅਧਿਆਸ ਚਲਿਆ ਜਾਂਦਾ ਹੈ ਸ਼ਬਦ ਪਛਾਣ ਰਵ ਰਹਿ ਇਹ ਪੜ੍ਹਦੇ ਹੋਰ ਕਰਨ ਦੇ ਖਿਨ ਮਹਿ ਉਪਜੈ ਖਿਨ ਖਪੈ ਖਿਨ ਮਹਿ ਉਪਜੈ ਖਿਨ ਖਪੈ ਜੇ ਖਿਨ ਮਾਤਰ ਦੇ ਵਿੱਚ ਜੀ ਉਪਜੈ ਪਰਮੇਸ਼ਰ ਦੀ ਪ੍ਰਾਪਤੀ ਦਾ ਸ਼ੌਂਕ ਪੈਦਾ ਹੋ ਜਾਵੇ ਖਿਨ ਖਪੈ ਖਿਨ ਮਾਤਰ ਦੇ ਵਿੱਚ ਜੀ ਆਲਸ ਖਪੈ ਨਾਸ ਹੋ ਜਾਂਦਾ ਹੈ ਉਦਮ ਕਰਿੰਦਿਆ ਜੀਓ ਤੂੰ ਕਮਾਉਂਦਿਆਂ ਸੁਖ ਪੁੰਚ ਆਵੈ ਖਿਨ ਮਾਤਰ ਦੇ ਵਿੱਚ ਦੀ ਖਿਨ ਆਵੈ ਖਿਨ ਮਾਤਰ ਦੇ ਜੀ ਪਰਮੇਸ਼ਰ ਦਾ ਨਾਮ ਚੇਤੇ ਆ ਜਾਵੇ ਖਿਨ ਜਾਏ ਖਿਨ ਮਾਤਰ ਦੇ ਜੀ ਪਾਪ ਸਾਰੇ ਚਲੇ ਜਾਂਦੇ ਹਨ ਨਾਮ ਦੇ ਨਾਲ ਪਛਾਣ ਰਵ ਰਹਿ ਜੇ ਸ਼ਬਦ ਨੂੰ ਪਛਾਣ ਲੈ ਫਿਰ ਰਵ ਰਹਿ ਭੇਤਾ ਦੇ ਨੰਦ ਨੂੰ ਮਾਣਦਾ ਨਾ ਤਿਸ ਕਾਲ ਸੰਤਾਏ ਤਿਸ ਨੂੰ ਕਾਲ ਨੀ ਸੰਤਾਉਂਦਾ ਫਿਰ ਦੁੱਖ ਨੀ ਦਿੰਦਾ ਬਸ ਬਹੁਤ ਇੰਨੇ ਸਾਹਿਬ ਅਤੁਲ ਨਾ ਤੋਲੀਐ ਚਾਰ ਅਰਥ ਦੇ ਹੋਰ ਕਰਨੇ ਫਿਰ ਕਰ ਲਾਂਗੇ ਤੈਨੂੰ ਸਾਹਿਬ ਅਤੁਲ ਨਾ ਤੋਲੀਐ ਸਾਹਿਬ ਅਤੁਲ ਸਾਹਿਬ ਜੋ ਮਾਇਆ ਸਬਲ ਕਰਕੇ ਮਾਲਕ ਹੈ ਸਾਰਿਆਂ ਦਾ ਉਹ ਅਤੁਲ ਤੋਲਣ ਤੋਂ ਰਹਿਤ ਹੈ ਆਸਪਰਸ ਰੂਪ ਹੈ ਨਾ ਤੁਲ ਗਿਆ ਉਹਨੂੰ ਤੋਲਿਆ ਨੀ ਜਾ ਸਕਦਾ ਗਾ ਸ਼ਾਸਤਰ ਪ੍ਰਮਾਣ ਰੂਪੀ ਵੱਟੇ ਨਾਲ ਵੀ ਨਾ ਪਾਇਆ ਜਾ ਜੇ ਕਥਾਕੜ ਵੀ ਬਣਦੀ ਹੈ ਤਾਂ ਵੀ ਨੀ ਪਾਇਆ ਜਾਂਦਾ ਭਾਵੇਂ ਕਿੱਡਾ ਕਥਾ ਵਾਚਕ ਬਣ ਜਾਵੇ ਜੇ ਹੰਗਤਾ ਫੁਰਨ ਗਈ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਵਪਾਰੀ ਬਣ ਜਾ ਰਿਹਾ ਵਪਾਰੀ ਬਣ ਜਾ ਰਿਹਾ ਵਪਾਰੀ ਜੋ ਹਨ ਬ੍ਰਹਮ ਗਿਆਨੀ ਉਹਨਾਂ ਨਾਲ ਬਣ ਜਾ ਰਿਹਾ ਜੀਵ ਆਏ ਵਜਹ ਲਿਖਾਏ ਫਿਰ ਪੜ ਵਪਾਰੀ ਵਪਾਰੀ ਬਣ ਜਾ ਰਿਹਾ ਵਪਾਰੀ ਬਣ ਜਾ ਰਿਹਾ ਵਪਾਰੀ ਕੌਣ ਹੈ ਸੰਸਾਰ ਇਹ ਬਣ ਜਾ ਰਿਹਾ ਜੀਵ ਰੂਪ ਬਣ ਜਾ ਰਿਹਾ ਸੰਸਾਰ ਰੂਪ ਵਿੱਚ ਆਇਆ ਹੋਇਆ ਦੁਕਾਨ ਤੇ ਆਏ ਵਜਹ ਲਿਖਾਏ ਇਹ ਜਿਤਨੇ ਆਏ ਹਨ ਵਪਾਰੀ ਤੇ ਬਣ ਜਾ ਰਹੇ ਜੀਵ ਸਾਰੇ ਇਹ ਵਜੋਂ ਲਿਖਾਏ ਵਜੋਂ ਨਾਮ ਰਜੀਨੇ ਦਾ ਹੈ ਰਜੀਨਾ ਲਿਖਾ ਕੇ ਆਏ ਹਨ ਤਮਾਹੀ ਸ਼ਮਾਹੀ ਨਮਾਹੀ ਸਲਾਨੇ ਦਾ ਕਾਰ ਕਮਾਵਹ ਸੱਚ ਕੀ ਭਾਈ ਸੱਚ ਦੀ ਕਾਰ ਕਮਾਈ ਕਮਾਉਣਾ ਕਰੋ ਲਾਹਾ ਮਿਲੈ ਰਜਾਏ ਰਜਾਏ ਆਗਿਆ ਚਲਣੇ ਕਰਕੇ ਲਾਹਾ ਮਿਲ ਪਵੇਗਾ ਨਾਮ ਦਾ ਪੂੰਜੀ ਸਾਚੀ ਗੁਰ ਮਿਲੈ ਜੇ ਸੱਚੀ ਪੂੰਜੀ ਸ਼ਰਧਾ ਰੂਪ ਪਾਸ ਹੋਵੇ ਤਾਂ ਗੁਰੂ ਦੀ ਪ੍ਰਾਪਤੀ ਹੋਵੇਗੀ ਨਾ ਤਿਸ ਤਿਲ ਨਾ ਤਮਾਈ ਜਿਨ੍ਹਾਂ ਕੋਲ ਸ਼ਰਧਾ ਰੂਪ ਸੱਚੀ ਪੂੰਜੀ ਹੈ ਨਿਮਰਤਾ ਰੂਪ ਉਹਨਾਂ ਨੂੰ ਗੁਰੂ ਮਿਲ ਪਏ ਹਨ ਜਿਨ੍ਹਾਂ ਨੂੰ ਗੁਰੂ ਦਾ ਮਿਲਾਪ ਹੋ ਗਿਆ ਨਾ ਤਿਸ ਨਾ ਤੈਨੂੰ ਤਿਸ ਤ੍ਰਿਸ਼ਨਾ ਤੇ ਤਿਲ ਨਾ ਤਮਾਏ ਨਾ ਤਿਲਕ ਜਿਨ੍ਹਾਂ ਨੂੰ ਤਮਾਏ ਤਮੰਨਾ ਹੈ ਖਾਸ਼ ਨੀ ਕਿਸੇ ਦੀ ਬੇਖਾਸ਼ ਹੀ ਰਹਿੰਦੇ ਹਨ ਤੇ ਨਾ ਤਿਸ ਤਿਲ ਨਾ ਤਮਾਏ ਤਿੰਨਾਂ ਦੇ ਤਾਂ ਹੀ ਤਿਲ ਜਿੰਨੀ ਵੀ ਤਮਾਏ ਤਵਾਂ ਨਹੀਂ ਹੈ ਤਵਾਂ ਅਗਿਆਨ ਨਹੀਂ ਹੈ ਸੋ ਕੋਈ ਵੀ ਕਿਸੇ ਪ੍ਰਕਾਰ ਦਾ ਫੁਰਨਾ ਨਹੀਂ ਹੈ ਤਮੰਨਾ ਖਾਸ਼ ਨਹੀਂ ਤਮਾ ਨਹੀਂ ਹੈ ਗੁਰਮੁਖ ਤੋਲ ਤੋਲ ਆਏ ਸੀ ਗੁਰਮੁਖ ਤੋਲ ਜਿਹੜੇ ਗੁਰਮੁਖ ਹਨ ਉਹ ਆਪਣੇ ਆਪ ਨੂੰ ਸਤਿਗੁਰੂ ਦੀ ਸੇਵਾ ਵਿੱਚ ਸਿਰ ਅਰਪਣ ਅਰਪਣ ਕਰਨ ਰੂਪ ਤੋਲ ਤੁਲਾਉਂਦੇ ਹਨ ਤੇ ਪਰਮੇਸ਼ਰ ਜਿਹੜਾ ਹੈ ਵਿਚਾਰ ਕਰਨ ਤੁਲਾਏ ਸੀ ਤੋਲਦਾ ਹੈ ਜਗਿਆਸੂ ਨੇ ਸਿਰ ਦੇਣਾ ਆਪਣਾ ਭੇਟਾ ਕਰਨਾ ਗੁਰੂ ਦੀ ਸਰਨ ਵਿੱਚ ਇਹ ਤੁਲਾਉਣਾ ਤੇ ਤੁਲਾਏ ਸੀ ਪਰਮੇਸ਼ਰ ਨੇ ਵਿਚਾਰ ਕਰਕੇ ਉਹਦੇ ਤੇ ਕਿਰਪਾ ਕਰਨੀ ਤੋਲਦਾ ਹੈ ਤੁਲਾਏ ਸੀ ਤੋਲਦਾ ਸੀ ਤੁਲਾਏ ਸੀ ਤੋਲਦਾ ਹੈ ਤੁਲਾਏ ਸੀ ਤੋਲੇਗਾ ਅੱਗੇ ਨੂੰ ਸੱਚ ਤਰਾਜੀ ਤੋਲ ਉਹ ਸੱਚਾ ਪਰਮੇਸ਼ਰ ਸੱਚ ਰੂਪੀ ਤੱਕੜੀ ਤੇ ਰੱਖ ਕਰਕੇ ਵਿਵੇਕ ਰੂਪੀ ਤੋਲ ਵੱਟੇ ਦੇ ਨਾਲ ਤੋਲ ਰਿਹਾ ਹੈ ਤਰਾਜੀ ਤੱਕੜੀ ਤੇ ਤੋਲ ਵੱਟਾ ਤਰਾਜੀ ਸੱਚ ਦੀ ਹੈ ਤੱਕੜੀ ਤੇ ਤੋਲ ਵਿਵੇਕ ਗਿਆਨ ਦਾ ਵੱਟਾ ਹੈ ਆਸਾ ਪਦਾਰਥਾਂ ਦੀ ਮਨਸਾ ਫੁਰਨੀ ਪੁਣਾ ਪੁਣਾ ਮੋਹਤ ਕਰਨ ਵਾਲੀ ਹੈ ਜੀਵ ਨੂੰ ਗੁਰ ਠਾਕੀ ਸੱਚ ਬੋਲ ਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਠਾਕੀ ਰੋਕ ਦਿੱਤੀ ਹੈ ਜਿਹੜੇ ਸੱਚੇ ਨਾਮ ਨੂੰ ਬੋਲ ਬੋਲਦੇ ਹਨ ਆਪ ਤੁਲਾਏ ਤੋਲ ਸੀ ਆਪ ਤੁਲਾਏ ਤੋਲ ਸੀ ਆਪਣੇ ਆਪ ਨੂੰ ਤੁਲਾਉਂਦੇ ਹਨ ਜਗਿਆਸੂ ਤੋਲ ਸੀ ਤੋਲਦਾ ਹੈ ਪਰਮੇਸ਼ਰ ਪੂਰੇ
पूरा तोल, पूरे परमेश्वर दा पूरा ही तोल पाई बट्टा है, कोई ना आखे घट। सो जिन्हां दे परमेश्वर कृपा कर देवे उन्हां नूं कोई घट नहीं कहिंदा गा, सारे जी आ पूरा कहिंदे हन। पूरे परमेश्वर दा पूरा ही तोल विचार है, घट विचार ने तोल पूरा ही वट्टा है। ज्ञान ब्रह्म ज्ञान रूप तोल ना विचार दा भी हुंदा है, तोल ना वट्टे दा भी हुंदा है। जे भाई कोई कथ भी लवे कथाकड़ बन जावे, होर ना तो कहा लवे नाल दे चेले चाटड़ा तो ना छुट गए, मुक्त नहीं होया जा सकदा। ना पढ़ पुस्तक भार ते ना भाई पढ़ने करके पुस्तक दे भार दे नाल ही कोई छुटकारा हो जावेगा। खो सो ना पढ़ पुस्तक भार, पुस्तकां दा भार ही समझ लो खोते तरह, जैसे बाग भार खोत पाउंदा है। सो जिवें खोता वहन वाला भार उहदे ते लद्दिया जांदा, इस तरह खोता समझ लो उहो जिहे ग्यानी नूं वी जिहड़ा परमेश्वर दी भगती नहीं करदा। सो खर चंदन जस भारा भी आउंदा, महाराज ने बचन कहे हन, जिस तरह खोते दे उपर चंदन लद देईए उहनें कोई सुगंधी तां नहीं लै लैणी, उहदे विचों भार ही चुक्की फिरदा ना। इसे तरह जिहड़ा इहो जिहा ग्यानी है भगती नहीं करदा, पुस्तक रूपी ये चंदन का भार तो चुकी फिरदा है, पर प्रीत रूपी नासका नहीं जिदे विचों भगती रूप सुगंधी लैके कोई आनंद माण सके। खोते वर्गे जान लवो उस नूं, पढ़े गुणे को चलो पढ़े गुणे को क्या गुण, ठीक है। खर चंदन जस पारा, पढ़े ते गुणे दा की फायदा इहो जिहे दा। सो खोते वर्गा जिवें खोते ते लकड़ां दा चंदन का भार लद देईए, सो ओनू कोई ओहदे विचों सुगंधी तां नहीं प्राप्त हुंदी, नासा तां ओहदियां बंद हुंदियां। इसे तरह ही प्रीत रूपी नासकां जिस दियां बंद है वह खोते वर्गे समझ लो भार ही चुकी फिरदा। मैं व्याकरण पढ़ गया, बिरती प्रभाकर पढ़ गया है, फलाना कुछ पढ़ गया है, हिरदा शांति विच नहीं आउंदा, जलदा रहिंदा ईरखा विच। काया सोच ना पाई है, भाई जे काया शरीर नूं धोता मांजी करी चलिए, चंगा साबण तेल ला के चमका लईए, सो परमेश्वर दी प्राप्ति तां नहीं हुंदी। दिन हर भगत प्यार, हरी परमेश्वर दी प्रेमा भगती कीते तो बगैर, प्यार कीते तो बगैर नहीं प्राप्ति वाहेगुरु दी। जिन्हें मर्जी चटकीले पटकीले पा के माला गल च पा के विखा दिए, नानक नाम ना विसरै, ते बेनती कर गए हे परमेश्वर सानू आप जी दा नाम ना कदे भी भुले। मेले गुर करतार, मेल जिन्हां नूं मेल वे गुरु चेतन स्वरूप करतार परमेश्वर सारे संसार नूं करन वाला, कृपा करो मेल होवे हे गुरु चेतन स्वरूप आप जी दे कर हाथ विच ही, चेतन सत्ता रूपी तार है, रोजी रूपी तार है, परलब्ध रूपी तार है, स्वासा रूपी तार है, ये आप जी दे हाथ विच, कृपा करके सानू भी मिला लवो। सतनाम श्री वाहिगुरु जी, श्री राग महला पहला सतगुर पूरा गे मिला। श्री राग विच पहले पातशाह जी फरमाउंदे ने के गए भाई पूर्ण सतगुरु दे मिल पैण, पाई रतन विचार, रतन विचार विचार द्वारा जो रतन प्रकाश रूप ब्रह्म है उस नूं पाईआ प्राप्त करीदा है। मन दी जय गुर अपने, पाई तां प्राप्त होवेगा जे अपना मन अपने गुरु नूं अर्पण कर दईए, भेटा कर दईए, मन दी मनोत त्याग दईए। पाईआ सर्व प्यार, फिर पाई सारिआं नूं प्यार देण वाला जो परमेश्वर उस नूं पा लईदा है, जो सारिआं विच प्यार रूप है आप। मुक्त पदार्थ पाई है, अगे पढ़ो, अवगण मेटन हार, मुक्त पदार्थ पाई है अवगण मेटन हार, जो अवगण मेटन हार मेटन वाला है परमेश्वर उसकी कृपा द्वारा मुक्त पदार्थ पाई है। मुक्त पदार्थ नाम पदार्थ प्रेम पदार्थ ज्ञान पदार्थ जन्म पदार्थ ये तारके पदार्थ हैं। सो मुक्त पदार्थ पाई है, मुक्ति दे देण वाले परमेश्वर नूं पा लईदा है, जो अवगुणां नूं मेटन वाला है, औगुणा नूं मेटन वाले हो करके मेट के त्याग के मुक्त पदार्थ नूं पाईदा है केवल मुक्ति दे ताई। अवगुण मेटन हार, औगुणा नूं मेटन वाले हो के सतगुरु मेट दिंदा है, आप मेटन वाला सारिआं दे औगुणा नूं। भाई रे गुर बिन ज्ञान ना हो, भाई रे हे भरावो परमेश्वर दी चेतन सत्ता सारिआं च होण करके महाराज भाई अखर वरत रहे हन, भाई रे हे भरावो गुरु धारण कीते तो बिना ज्ञान दी प्राप्ति नहीं हो सकदे। पूछो ब्रह्मे नारद, छोटे दा की है महाराज, किसे दी कोई कहानी कोई साखी दसो कृपा करो। महाराज ने पूछो ब्रह्म, ब्रह्मे नूं पूछ लवो गुरु धारण कीते तो बगैर
ਉਹਦੀ ਵੀ ਕਲਿਆਣ ਨਹੀਂ ਸੀ ਹੋਈ, ਵੇਦਾਂ ਨੂੰ ਨਹੀਂ ਸੀ ਉਚਾਰ ਸਕਿਆ, ਸੋ ਹੰਕਾਰ ਹੋ ਗਿਆ ਸੀ। ਕਹਿਣ ਲੱਗਾ ਕਿ ਮੇਰੇ ਬਿਨਾਂ ਕੋਈ ਹੈ ਹੀ ਨਹੀਂ। ਆਕਾਸ਼ਬਾਣੀ ਹੋਈ ਕਿ ਵਰਮਾ ਹੰਕਾਰ ਨਾ ਕਰ, ਤੋ ਕਮਲ ਦੀ ਨਾਲੀ 'ਚੋਂ ਪੈਦਾ ਹੋਇਆ ਹੈ। ਹੰਕਾਰ ਨਾਲ ਕਹਿਣ ਲੱਗਾ ਕਿ ਇਹ ਛੋਟੀ ਜਿਹੀ ਨਾਲੀ ਹੈ, ਮੈਂ ਐਡਾ ਵੱਡਾ ਇਹਦੇ 'ਚ ਕਿਵੇਂ ਮੈਂ ਪੈਦਾ ਹੋ ਗਿਆ। ਲੱਤ ਮਾਰੇ, ਵੱਡਿਆਂ ਦਾ ਕੰਮ ਹੁੰਦਾ ਇੱਕ ਦੋ ਵੇਰਾ ਖਿਮਾ ਕਰ ਦੇਣੀ, ਦੂਜੀ ਵੇਰਾ ਫਿਰ ਲੱਤ ਮਾਰੇ, ਜਿਵੇਂ ਖੂਹ ਦੇ ਵਿੱਚ ਰੋੜ ਸੁੱਟ ਦਈਏ। ਇਸ ਤਰ੍ਹਾਂ ਨਾਲੀ ਵਿੱਚ ਗੋਤੇ ਖਾਂਦਾ ਜਾਂਦਾ, 18 ਯੁੱਗ ਲੋਟੀਆਂ ਖਾਂਦਾ ਗਿਆ ਥੱਲੇ ਨੂੰ। ਮੁੜ ਕੇ ਬੇਨਤੀ ਕੀਤੀ ਕਿ ਪਰਮੇਸ਼ੁਰ ਕਿਰਪਾ ਕਰੋ, ਮੇਰੇ ਤੋਂ ਭੁੱਲ ਹੋ ਗਈ ਹੈ, ਮੈਨੂੰ ਬਖਸ਼ ਦਿਓ। 18 ਯੁੱਗੇ ਨੂੰ ਕੱਢਣ 'ਤੇ ਲੱਗੇ, ਗੁਰੂ ਕੀ ਬਾਣੀ 'ਚ ਲਿਖਿਆ 36 ਯੁੱਗ ਵਰਤਾ ਗੁਬਾਰਾ, ਤਾੜੀ ਲਾਏ ਸਿਰਜਣ ਹਾਰ ਹੈ, ਧੁੰਦੂ ਕਾਰਨ ਰਾਲਮ ਬੈਠਾ ਨਾ ਤਾਂ ਤੰਦ ਪਸਾਰਾ ਹੈ। ਸੋ ਐਸੀ ਇਹਦੀ ਹਾਲਤ ਹੋਈ ਸੀ। ਤਪ ਕਰ ਇਹਨੂੰ ਉਪਦੇਸ਼ ਹੋਇਆ ਸੀ, ਸਨਮਾਨ ਕਰਨ ਲੱਗਾ ਸੀ। ਫਿਰ ਪਰਮੇਸ਼ੁਰ ਨੂੰ ਗੁਰੂ ਧਾਰਨ ਕਰਕੇ ਅੱਗੇ ਚਾਹਾਂ ਵੇਦਾਂ ਦੇ ਉਚਾਰਨ ਦੀ ਸ਼ਕਤੀ ਇਸ ਨੂੰ ਪ੍ਰਾਪਤ ਹੋਈ ਸੀ। ਪੁੱਛੋ ਬ੍ਰਹਮਾ ਨਾਰਦ, ਕਹਿੰਦੇ ਨਾਰਦ ਨੂੰ ਵੀ ਪੁੱਛ ਲਓ, ਇਹ ਵੀ ਬੜਾ ਭਾਰੀ ਮਾਨੀ ਹੋ ਗਿਆ ਸੀ। ਕਹਿੰਦਾ ਮੈਂ ਕਾਮ ਜਿੱਤ ਲਿਆ ਹੈ, ਬੁਰੀ ਹਾਲਤ ਇਹਦੀ ਹੋਈ ਸੀ। ਅਖੀਰ ਨੂੰ ਖਾਲਸਾ ਜੀ, ਸੋ ਬਾਂਦਰ ਦਾ ਮੂੰਹ ਰੋਣਾ ਪੈ ਗਿਆ ਸੀ। ਸੋ ਐਸੀ ਹਾਲਤ ਐਸਿਆਂ ਦੀ ਹੋਈ ਆ ਗੁਰੂ ਧਾਰਨ ਕੀਤੇ ਤੋਂ ਬਗੈਰ। ਜਾਂ ਪੁੱਛੋ ਬ੍ਰਹਮੇ ਨਾਰਦ, ਨਾਰਦ ਜਗਨਨਾਥਪੁਰੀ ਵਿੱਚ ਪਰਮੇਸ਼ੁਰ ਦੇ ਦਰਸ਼ਨ ਕਰਨ ਜਾ, ਭਗਵਾਨ ਦੇ ਦਰਸ਼ਨ ਕਰਨ ਜਾਇਆ ਕਰੇ, ਅਤੇ ਭਗਵਾਨ ਨੇ ਘੁੰਮਿਆਰਾਂ ਨੂੰ ਸੱਦ ਕੇ ਹੁਕਮ ਕਰ ਦਿੱਤਾ ਕਿ 1.25 ਗਜ ਚੌੜੀ ਅਤੇ 1.25 ਗਜ ਡੂੰਘੇ ਮਿੱਟੀ ਪੁੱਟ ਕਰਕੇ ਬਾਹਰ ਸੁੱਟਿਆ ਕਰੋ ਅਤੇ ਨਵੀਂ ਮਿੱਟੀ ਇੱਥੇ ਪਾਇਆ ਕਰੋ। ਘੁੰਮਿਆਰਾਂ ਨੇ ਹੁਕਮ ਮੰਨਿਆ, ਇਸੇ ਤਰ੍ਹਾਂ ਕਰੀ ਜਾਇਆ ਕਰਨ। ਨਾਰਦ ਨੇ ਵੇਖਿਆ ਕਾਫ਼ੀ ਦਿਨ ਜਦੋਂ ਹੋ ਗਏ, ਇੱਕ ਦਿਨ ਪੁੱਛ ਲਿਆ ਰਾਹ 'ਚ ਮਿਲਿਆ, ਕਰਨ ਲੱਗੇ ਤੁਸੀਂ ਕੀ ਕਰਦੇ ਹੋ, ਨਿੱਤ ਮਿੱਟੀ ਕਿੱਥੇ ਲਿਜਾਉਂਦੇ ਅਤੇ ਕਿੱਥੋਂ ਲਿਆਉਂਦੇ ਹੋ। ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਨਾਰਦ ਹੀ ਬਰਮੇ ਦਾ ਪੁੱਤਰ ਹੈ। ਉਹ ਕਹਿਣ ਲੱਗੇ ਕਿ ਤੈਨੂੰ ਕੀ ਦੱਸੀਏ, ਇੱਕ ਨਾਰਨ ਨਾਰ ਦਾ ਬਰਮੇ ਦਾ ਪੁੱਤਰ ਹੈ, ਉਹ ਨਗੋਰਾ ਹੈ, ਭਗਵਾਨ ਦੇ ਦਰਸ਼ਨ ਕਰਨ ਉਹ ਹਟਦਾ ਨਹੀਂ, ਨਿੱਤ ਜਾਂਦਾ ਹੈ, ਅਤੇ ਜਿੱਥੇ ਉਹ ਬਹਿੰਦਾ ਹੈ ਨਗੁਰੇ ਪੁਣੇ ਦੀ ਜੂਠ ਨਾਲ ਉਹ ਸਾਰੀ ਧਰਤੀ ਅਪਵਿੱਤਰ ਹੋ ਜਾਂਦੀ ਹੈ। ਹੁਣ ਗੁਰੂ ਧਾਰਨ ਨੇ ਕੀਤਾ ਅਤੇ ਭਗਵਾਨ ਸਾਨੂੰ ਕਹਿੰਦਾ ਕਿ ਇੰਨੀ ਮਿੱਟੀ ਪੁੱਟੋ ਅਤੇ ਇੰਨੀ ਇੱਥੇ ਹੋਰ ਨਵੀਂ ਪਾਓ, ਨਾ ਉਹ ਜਾਣੋ ਹਟਦਾ ਨਾ ਇਹ ਸਾਡਾ ਸਿਆਪਾ ਮੁੱਕਦਾ ਹੈ। ਕਹਿਣ ਲੱਗਾ ਉਹ ਤਾਂ ਮੈਂ ਹੀ ਹੈ, ਅਤੇ ਕਹਿਣ ਲੱਗਾ ਤੂੰ ਆ ਫਿਰ ਗੁਰੂ ਧਾਰਨ ਕਰ ਲਾ, ਸਾਨੂੰ ਕਿਉਂ ਜੱਬ 'ਚ ਪਾਇਆ ਹੈ। ਭਗਵਾਨ ਦੇ ਪਾਸ ਗਿਆ, ਜਾ ਕੇ ਕਹਿਣ ਲੱਗਾ ਭਗਵਾਨ ਜੇ ਨਗੁਰਾ ਇੰਨਾ ਹੀ ਮਾੜਾ ਹੁੰਦਾ ਤਾਂ ਮੈਨੂੰ ਪਹਿਲਾਂ ਦੱਸ ਦਿੰਦੇ। ਉਸ ਵੇਲੇ ਭਗਵਾਨ ਨੇ ਕਿਹਾ ਕਿ ਨਾਰਦ ਤੈਨੂੰ ਇਸ ਵਾਸਤੇ ਅਸੀਂ ਨਹੀਂ ਦੱਸਿਆ, ਤੂੰ ਬਰਮੇ ਦਾ ਪੁੱਤਰ ਹੈ, ਮੁਨੀ ਹੈ, ਅਸੀਂ ਤੇਰਾ ਸਤਿਕਾਰ ਕਰਦੇ ਰਹੇ, ਤੈਨੂੰ ਸੀ ਕਿ ਮੈਂ ਵੱਡਿਆਂ ਦਾ ਪੁੱਤਰ, ਮੈਨੂੰ ਕੀ ਲੋੜ ਹੈ ਗੁਰੂ ਧਾਰਨ ਕਰਨ ਦੇ। ਤੈਨੂੰ ਦੱਸ ਦਈਏ ਤੂੰ ਪਹਿਲੇ ਜਨਮ ਵਿੱਚ ਦਾਸੀ ਦਾ ਪੁੱਤਰ ਸੀ ਗੋਲੀ ਦਾ, ਸੋ ਤੈਨੂੰ ਮਹਾਤਮਾ ਮਿਲੇ ਸਨ, ਤੂੰ ਮਹਾਤਮਾ ਨਾਲ ਰਹਿਣਾ ਚਾਹਿਆ, ਮਹਾਤਮਾ ਨੇ ਤੈਨੂੰ ਕਿਹਾ ਵੀ ਤੂੰ ਆਪਣੇ ਘਰ ਵਿੱਚ ਰਹੋ, ਆਪਣੀ ਮਾਤਾ ਦੀ ਸੇਵਾ ਕਰ, ਜਦੋਂ ਚੜ੍ਹਾਈ ਕਰ ਜਾਵੇਗੀ ਉਦੋਂ ਸਾਡੇ ਪਾਸ ਆ ਜਾਵੀਂ। ਸੋ ਇਹਨੇ ਇਸੇ ਤਰ੍ਹਾਂ ਕੀਤਾ ਸੀ, ਘਰ ਵਿੱਚ ਰਹਿੰਦਾ ਨਾਲ ਤਾਂ ਸੇਵਾ ਕਰਿਆ ਕਰੇ, ਨਾਲੇ ਕਹਿੰਦਾ ਕਰੇ ਮਰ ਜਾ ਮਾਂ ਮਰ ਜਾ ਮਾਂ, ਇਹ ਇਹਨੂੰ ਕਹਿਣਾ ਸ਼ੁਰੂ ਕਰ ਦਿੱਤਾ। ਸਾਲ ਭਰ ਸੇਵਾ ਕਰਦਾ ਰਿਹਾ, ਸਾਲ ਪਿੱਛੋਂ ਦੀ ਮਾਂ ਮਰ ਗਈ, ਪਿੱਛੋਂ ਮਹਾਤਮਾ ਦੀ ਸੰਗਤ ਵਿੱਚ ਆਇਆ, ਸੇਵਾ ਕਰਦਾ ਰਿਹਾ, ਸੰਕਲਪ ਇਹ ਰੱਖ ਲਿਆ ਕਿ ਮੈਂ ਬਰਮੇ ਦਾ ਪੁੱਤਰ ਹੋ ਕੇ ਜੰਮਾਂ। ਸੋ ਤੂੰ ਉਹ ਪਹਿਲਾਂ ਸੀ ਪਹਿਲੇ ਜਨਮ ਵਿੱਚ, ਅਤੇ ਮਹਾਤਮਾ ਦੀ ਸੰਗਤ ਕਰਕੇ ਤਪੱਸਿਆ ਕਰਨ ਦੇ ਕਾਰਨ ਬਰਮੇ ਦੇ ਘਰ 'ਚ ਤੂੰ ਜੰਮਿਆ, ਅਤੇ ਤੈਨੂੰ ਇਹ ਮਾਣ ਸੀ ਕਿ ਮੈਂ ਗੁਰੂ ਕਿਉਂ ਧਾਰਨ ਕਰਾਂ, ਇਸ ਵਾਸਤੇ ਅਸੀਂ ਤੈਨੂੰ ਕੁਝ ਕਹਿੰਦੇ ਨਹੀਂ ਸੀ, ਤੇਰਾ ਸਤਿਕਾਰ ਕਰਦੇ ਸੀ। ਕਹਿਣ ਲੱਗਾ ਜੀ ਮੈਨੂੰ ਤਾਂ ਪਤਾ ਨਹੀਂ ਸੀ ਵੀ ਇੰਨੀ ਨਗੁਰੇ ਪੁਣੇ ਦੀ ਜੂਠ ਦਾ ਐਸਾ ਫਲ ਹੋਇਆ ਕਰਦਾ, ਮੇਰੇ 'ਤੇ ਕਿਰਪਾ ਕਰੋ, ਹੁਣ ਮੈਂ ਕਿਵੇਂ ਕਰਾਂ। ਭਗਵਾਨ ਕਹਿਣ ਲੱਗੇ ਵੀ ਤੂੰ ਗੁਰੂ ਧਾਰਨ ਕਰ ਲੈ, ਕਹਿੰਦਾ ਜਿਹੜਾ ਪਹਿਲਾਂ ਮੈਨੂੰ ਮਿਲ ਪਵੇਗਾ ਮੈਂ ਉਸੇ ਨੂੰ ਧਾਰਨ ਕਰ ਲਵਾਂਗਾ। ਭਗਵਾਨ ਕਹਿਣ ਲੱਗੇ ਚੰਗਾ, ਉੱਥੇ ਤੁਰ ਪਿਆ। ਉੱਧਰੋਂ ਭਗਵਾਨ ਨੇ ਵਿਸ਼ੇਸ਼ ਮੁਨੀ ਨੂੰ ਪ੍ਰੇਰ ਦਿੱਤਾ, ਉਹਨਾਂ ਨੇ ਸੋ ਮੱਛੀ ਪਕੜਨ ਵਾਲਾ ਜਿਹੜਾ ਮਾਹੀਗੀਰ ਉਹਦਾ ਫਨਕ ਦਾ ਰੂਪ ਧਾਰ ਲਿਆ, ਅਤੇ ਇੱਕ ਜਾਲੀ ਲੈ ਲਈ, ਕੁਝ ਕੁ ਮੱਛੀਆਂ ਉਹਦੇ 'ਚ ਪਾ ਲਈਆਂ, ਮੋਢੇ 'ਤੇ ਧਰ ਕੇ ਤੁਰ ਪਏ, ਪਹਿਲਾਂ ਮਿਲ ਪਏ ਨਾਰਦ ਨੂੰ। ਨਾਰਦ ਨੇ ਗੁਰੂ ਧਾਰਨ ਜਦੋਂ ਕਰ ਲਿਆ ਵਿਸ਼ੇਸ਼ ਜੀ ਨੂੰ, ਕਹਿਣ ਲੱਗੇ ਵੇਖ ਆ ਕੇ ਕੈਸੀਆਂ ਸੋਹਣੀਆਂ ਮੱਛੀਆਂ, ਵੇਖ ਕੇ ਕਹਿਣ ਲੱਗਾ ਉਹ ਗੁਰੂ ਵੀ ਮਿਲਿਆ ਪਰ ਉਹ ਵੀ ਚੱਜਦਾ ਨਾ। ਇਹਨਾਂ ਸੰਕਲਪ ਕਰਕੇ ਮਨ 'ਤੇ ਵਾਪਸ ਆ ਗਿਆ ਭਗਵਾਨ ਕੋਲ। ਜਦੋਂ ਆਇਆ ਭਗਵਾਨ ਨੇ ਪੁੱਛਿਆ ਗੁਰੂ ਧਾਰਨ ਕੀਤਾ, ਕਹਿੰਦਾ ਜੀ ਕਰਤਾ ਲਿਆ ਪਰ ਚੱਜਦਾ ਨਹੀਂ ਮਿਲਿਆ। ਜਦੋਂ ਇੰਨੀ ਗੱਲ ਕਿ ਭਗਵਾਨ ਨੇ ਕਹਿਤਾ ਤੂੰ ਆਪਣੇ ਗੁਰੂ ਦੀ ਨਿੰਦਿਆ ਕੀਤੀ ਜਾ, 84 ਭੁਗਤੇਗਾ। ਰੋਣ ਲੱਗ ਪਿਆ, ਕਹਿਣ ਲੱਗਾ ਜੀ ਹੁਣ ਮੈਂ ਕਿਵੇਂ ਕਰਾਂਗਾ, ਛੁਟਕਾਰਾ ਕਿਵੇਂ ਹੋਵੇਗਾ ਮੇਰਾ। ਕਹਿਣ ਲੱਗੇ ਜਿਹਦੀ ਨਿੰਦਿਆ ਕੀਤੀ ਉਹ ਆਪਦਾ ਗੁਰੂ ਧਾਰਨ ਕੀਤਾ ਸੀ, ਤੂੰ ਉਸੇ ਤੋਂ ਜਾ ਕੇ ਪੁੱਛ। ਵਿਸ਼ੇਸ਼ ਜੀ ਇਹਨਾਂ ਨੂੰ ਆ ਗਏ, ਭਗਵਾਨ ਵਿਸ਼ੇਸ਼ ਨੂੰ ਸਾਰੀ ਗੱਲ ਦੱਸੀ।
ਉਹ ਕਹਿਣ ਲੱਗੇ ਕਿਉਂ ਕਰਨ ਭਗਵਾਨ ਦੇ ਪਾਤਸ਼ਾਹ ਜਾ ਕੇ ਭਗਵਾਨ ਨੂੰ ਕਹਿ ਵੀ ਭਗਵਾਨ ਜੋ 84 ਮੈਨੂੰ ਭੁਗਤਾਉਣੀ ਹੈ ਉਹਦਾ ਨਕਸ਼ਾ ਬਣਾ ਕੇ ਉੱਕਰ ਕੇ ਵਿਖਾਓ। ਜਦੋਂ ਨਕਸ਼ਾ ਬਣਾਉਣਗੇ ਵਿੱਚ ਲਿਟਣ ਲੱਗ ਪਵੀ, ਭਗਵਾਨ ਪੁੱਛੇਗਾ ਵੀ ਤੂੰ ਇਹ ਕੀ ਕਰਨਾ ਹੈ, ਉਦੋਂ ਹੱਥ ਜੋੜ ਕੇ ਬੇਨਤੀ ਕਰ ਲਵੀ ਵੀ ਉਹ 84 ਵੀ ਤੁਹਾਡੀ ਸੀ, ਇਹ ਵੀ ਤੁਹਾਡੀ ਹੈ, ਉੱਥੇ ਭੁਗਤਾਉਣੀ, ਆਪਣੇ ਸਾਹਮਣੇ ਭੁਗਤਾ ਲਓ, ਮੈਂ 84 ਭੁਗਤ ਰਿਹਾ। ਇਸ ਤਰ੍ਹਾਂ ਤੇਰਾ ਛੁਟਕਾਰਾ ਹੋਵੇਗਾ। ਜਾ ਕੇ ਭਗਵਾਨ ਨੂੰ ਨਾਰਦ ਕਹਿਣ ਲੱਗਾ ਜੋ 84 ਦਾ ਨਕਸ਼ਾ ਤਾਂ ਬਣਾ ਕੇ ਵਿਖਾਓ ਜਿਹੜੀ ਭੁਗਤਾਉਣੀ ਮੈਨੂੰ। ਜਦੋਂ ਨਕਸ਼ਾ ਉੱਕਰ ਕੇ ਵਿਖਾਉਣ ਲੱਗੇ ਵਿੱਚ ਲਿਟਣ ਲੱਗ ਪਿਆ, ਭਗਵਾਨ ਕਹਿਣ ਲੱਗੇ ਕੀ ਕਰਨਾ ਹੈ? ਕਹਿੰਦਾ ਜੀ ਇਹ ਕਿ ਉਹ 84 ਵੀ ਤੁਹਾਡੀ ਸੀ, ਇਹ ਵੀ ਤੁਹਾਡੀ ਬਣਾਈ ਹੈ, ਕਿਰਪਾ ਕਰੋ ਇਸੇ ਨਾਲ ਹੀ ਛੁਟਕਾਰਾ ਕਰ ਦਿਓ। ਕਹਿਣ ਲੱਗੇ ਜਿਸ ਨੂੰ ਤੂੰ ਮਾੜਾ ਕਹਿੰਦਾ ਸੀ ਉਸੇ ਨੇ ਤੈਨੂੰ ਸਿੱਖਿਆ ਦਿੱਤੀ ਹੈ ਨਾ, ਸੁਣ ਕੇ ਪੈਰੀ ਪੈ ਗਿਆ ਸੀ। ਸੋ ਮਹਾਰਾਜ ਕਹਿੰਦੇ ਹਨ ਭਾਈ ਰੇ ਗੁਰਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮਾ ਨਾਰਦ ਦੇ, ਬਰਮੇ ਤੇ ਨਾਰਦ ਨੂੰ ਪੁੱਛ ਲਵੋ, ਪੰਚ ਰਾਤਰ ਪੜ੍ਹ ਕੇ ਵੇਖ ਲਓ ਇਸ ਦਾ ਗ੍ਰੰਥ, ਜਿਸ ਵਿੱਚ 11 ਪ੍ਰਕਾਰ ਦੀ ਭਗਤੀ ਲਈ ਲਿਖੀ ਹੋਈ ਹੈ, ਉਹਦੇ ਵਿੱਚ ਵੀ ਨਿਰਣਾ ਆਉਂਦਾ ਇਹ। ਕਹਿੰਦੇ ਵੇਦਾਂ ਨੂੰ ਰਚਣ ਵਾਲੇ ਵਿਆਸ ਨੂੰ ਪੁੱਛ ਲਵੋ, ਜਿਸ ਨੇ ਅਥਰਵਣ ਵੇਦ ਰਚਿਆ ਹੈ। ਸੋ ਵਿਆਸ ਜੀ ਨੇ 18 ਪੁਰਾਣ ਰਚੇ ਹਨ। ਭਾਈ ਜਿਹੜੇ ਅੰਮ੍ਰਿਤ ਛਕਣ ਵਾਲੇ ਸਿੰਘ ਹੈ ਉਹ ਥੱਲੇ ਜਾਂਦੇ ਰਹੇ, 10 ਵਜੇ ਟਰੱਕ ਜਥੇ ਵਾਲਾ ਜਾਣਾ ਮੈਥੇ ਨੂੰ, ਉਹਦੇ 'ਚ ਜਾ ਕੇ ਬੈਠੋ। ਅੰਮ੍ਰਿਤ ਛਕਣਾ ਜਿਨ੍ਹਾਂ ਨੇ ਟਰੱਕ ਥੱਲੇ ਖੜਾ ਮੈਥੇ ਵਾਲਾ, 10 ਵਜੇ ਤੁਰੇਗਾ ਤੇ ਉਹ ਜਾਓ ਬੈਠੋ ਉੱਥੇ। ਹਾਂਜੀ, ਇਹ ਵਿਆਸ ਨੂੰ ਮਾਣ ਹੋ ਗਿਆ ਸੀ ਕਿ ਮੈਂ ਬੜਾ ਵੱਡਾ ਹਾਂ, ਸਿਆਣਾ ਹਾਂ। ਜਿਸ ਵੇਲੇ ਵਨਾਤੇ ਨੇ ਰਚਿਆ ਸੀ ਉਦੋਂ ਹੰਗਤਾਂ ਨੂੰ ਹੋਰੇ ਸੀ, ਗਾਇਬੀ ਤਲਵਾਰ ਚੱਲੇ ਸੀ ਜਿਸਦੇ ਨਾਲ 6 ਟੁਕੜੇ ਦੇ ਹੋ ਗਏ ਸਨ। ਅੱਗੇ ਉਹ 6 ਰਿਖੀ ਬਣ ਕੇ 6 ਸ਼ਾਸਤਰ ਰਚੇ ਸੀ ਵੱਖਰੇ ਵੱਖਰੇ ਕਰਤੇ ਹੋ ਕਰਕੇ। ਸੋ ਐਸੀ ਹਾਲਤ ਜਾਂ ਗੁਰੂ ਧਾਰਨ ਕੀਤੇ ਤੋਂ ਬਿਨਾਂ ਇਹਨਾਂ ਦੀ ਵੀ ਕਲਿਆਣ ਨਹੀਂ ਹੋਏ। ਵੇਦ ਵਿਆਸ ਉਦੋਂ ਤੋਂ ਨਾ ਪਿਆ ਇਸ ਦਾ। ਸਰਾਮ ਦੇ ਕੇ ਮਹਾਰਾਜ ਕਹਿੰਦੇ ਗਿਆਨ ਧਿਆਨ ਧੁਨ ਜਾਣੀ ਹੈ। ਪਹਿਲਾਂ ਭਾਏ ਸ਼ਬਦ ਦੇ ਜਿਹੜੇ ਅੱਖਰ ਹੈ ਉਸ ਨਾਲੋਂ ਵਿਰਤੀ ਨੂੰ ਉਥਾਨ ਕਰਕੇ ਉਹਦੀ ਧੁਨੀ ਵਿੱਚ ਜੋੜਨਾ ਚਾਹੀਦਾ। ਜਦੋਂ ਸ਼ਬਦ ਦੀ ਧੁਨੀ ਵਿੱਚ ਖਿਆਲ ਕਰਾਂਗੇ ਤਾਂ ਧਿਆਨ ਜੁੜ ਜਾਵੇਗਾ। ਜਦੋਂ ਪਰਮੇਸ਼ਰ ਵਿੱਚ ਧਿਆਨ ਜੁੜ ਗਿਆ ਤਾਂ ਗਿਆਨ ਜਾਣੀਏ, ਗਿਆਨ ਸਰੂਪ ਪਰਮੇਸ਼ਰ ਨੂੰ ਜਾਣ ਲਈਦਾ ਹੈ। ਗਿਆਨ ਧਿਆਨ ਧੁਨ ਜਾਣੀਏ, ਜੇ ਭਾਈ ਧੁਨ ਸੁੰਦਰ ਸਰੂਪ ਨੂੰ ਜਾਣਨਾ ਕਰਾਂਗੇ, ਉਸ 'ਚ ਧਿਆਨ ਟਿਕਾਵਾਂਗੇ ਤਾਂ ਗਿਆਨ ਸਰੂਪ ਦੀ ਪ੍ਰਾਪਤੀ ਹੋਵੇਗੀ। ਗਿਆਨ ਧਿਆਨ ਧੁਨ ਜਾਣੀਏ, ਸ਼ਬਦ ਦੀ ਧੁਨੀ ਦੁਆਰਾ ਧੁਨ ਸੁੰਦਰ ਸਰੂਪ ਦਾ ਉਚਾਰਨ ਕਰੀਏ ਤੇ ਉਸ 'ਚ ਧਿਆਨ ਨੂੰ ਧਿਆਤਾ ਧਿਆਨ ਤੇ ਜਿਹੜੀ ਤ੍ਰਿਕੁਟੀ ਹੈ ਇਹਨੂੰ ਮੇਟ ਕਰਕੇ ਲਾਉਣਾ ਕਰੀਏ, ਫਿਰ ਬ੍ਰਹਮ ਗਿਆਨ ਸਰੂਪ ਪਰਮੇਸ਼ਰ ਨੂੰ ਜਾਣੀਦਾ। ਅਕਥ ਕਹਾਵਾ ਸੋਏ, ਅਕਥ ਕਥਨ ਤੋਂ ਰਹਿਤ ਜੋ ਪਰਮੇਸ਼ਰ ਹੈ ਸੋਏ ਉਸਦਾ ਹੀ ਉਹ ਕਹਾਵਾ ਰੂਪ ਹੋ ਜਾਂਦਾ ਹੈ, ਕਹਾਉਂਦਾ ਹੈ। ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਸਫਲਿਓ ਬਿਰਖ ਹਰਿਆਵਲਾ, ਇਹ ਸਹਿਤ ਫਲਿਓ ਫਲ ਦੇ ਹੈ, ਬਿਰਖ ਹਰਿਆਵਲਾ ਹਰਾ ਭਰਿਆ। ਕਣੇਰੀ ਹੋ, ਕਣੇਰੀ ਸੰਘਣੀ ਬਹੁਤੀ ਛਾਂ ਹੋ ਰਹੀ ਹੈ ਜਿਸ ਦੀ, ਫੇਰ ਪੜੋ ਇਹ ਸਫਲਿਓ। ਸਫਲਿਓ ਬਿਰਖ ਹਰਿਆਵਲਾ, ਸਫਲਿਓ ਬਿਰਖ ਹਰਿਆਵਲਾ, ਸਫਲਿਓ ਸਹਿਤ ਫਲ ਦੇ ਹੈ ਸੰਸਾਰ ਰੂਪੀ ਬਿਰਖ, ਬੜਾ ਭਾਰੀ ਪਰਮੇਸ਼ਰ ਦੀ ਚੇਤਨ ਸੱਤਾ ਦੀ ਪ੍ਰਾਪਤੀ ਰੂਪ ਹਰਾ ਭਰਾ ਹੋ ਰਿਹਾ ਹੈ। ਜਿਸ ਦੇ ਵਿੱਚ ਪਦਾਰਥਾਂ ਦੀ ਪ੍ਰਾਪਤੀ ਤੋਂ ਤ੍ਰਿਪਤੀ ਰੂਪ ਸ਼ਾਮ ਕਨੇਰੀ ਬਹੁਤ ਹੀ ਪ੍ਰਾਪਤ ਹੋ ਰਹੀ ਜੀਵਾਂ ਦੇ ਤਾਈ। ਸਫਲਿਓ ਬਿਰਖ ਹਰਿਆਵਲਾ, ਸੋ ਸਹਿਤ ਫਲ ਦੇ ਬਿਰਖ ਕਿਹੜਾ? ਚਾਰੇ ਵੇਦ। ਇਹ ਬੜਾ ਭਾਰੀ ਹਰਿਆ ਭਰਿਆ ਹੋ ਰਿਹਾ ਹੈ। ਸੋ ਇਸ ਜਿਹੜਾ ਵੇਦ ਰੂਪੀ ਇਹ ਬਿਰਸ਼ ਹੈ, ਉਪਨਿਸ਼ਦਾਂ ਰੂਪ ਇਸ ਦੀਆਂ ਟਹਿਣੀਆਂ ਹਨ, ਬੜੀਆਂ ਭਾਰੀ ਸੁਰਤੀਆਂ ਸਿਮਰਤੀਆਂ ਰੂਪ ਇਸ ਦੇ ਫੁੱਲ ਹਨ। ਸੋ ਇਸੇ ਤਰ੍ਹਾਂ ਹੀ ਕਰਮ ਕਾਂਡ ਦੀਆਂ ਜਿਹੜੀਆਂ ਸੁਰਤੀਆਂ ਹੈ ਉਹ ਪੱਤਰੇ ਰੂਪ ਹਨ, ਅਤੇ ਜਿਹੜਾ ਗਿਆਨ ਦਾ ਕਥਨ ਕੀਤਾ ਹੋਇਆ ਹੈ, 4000 ਸੁਰਤੀ ਗਿਆਨ ਦਾ ਕਥਨ ਕਰਦੀ ਹੈ, ਇਹ ਜਾਣਨਾ ਕਰੋਗੇ ਫਲ ਲੱਗਾ ਹੋਇਆ ਇਸ ਨੂੰ। ਇਹ ਵੇਦ ਰੂਪੀ ਬਿਰਸ਼ ਵੀ ਸੋਭਨੀਕ ਹੈ, ਜਿਸ ਦੇ ਵਿੱਚੋਂ ਗਿਆਨ ਦੀ ਪ੍ਰਾਪਤੀ ਰੂਪ, ਸ਼ਾਂਤੀ ਪ੍ਰਾਪਤ ਹੋਣ ਰੂਪ, ਸੰਘਣੀ ਛਾਂ ਪ੍ਰਾਪਤ ਹੋ ਰਹੀ ਹੈ, ਮਿਲ ਰਹੀ ਹੈ। ਸਫਲਿਓ ਬਿਰਖ ਹਰਿਆਵਲਾ, ਸਫਲਿਓ ਬਿਰਖ ਹਰਿਆਵਲਾ, ਸਹਿਤ ਗਿਆਨ ਫਲ ਦੇ ਬਿਰਖ ਕਿਹੜਾ? ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਹਨ,
ਬੜਾ ਭਾਰੀ ਸੋਹਣਾ ਬਿਰਸ਼ ਹੈ ਬ੍ਰਹਮ ਸਰੋਵਰ। ਆਵ ਕਨੇਰੀ ਹੋਏ ਸੁੱਧ ਭੂਮਾ ਰੂਪ ਰਿਓ ਬ੍ਰਹਮ, ਉਹ ਆਪ ਤਾਂ ਧਰਤੀ ਰੂਪ ਹੈ। ਸਫਲਿਓ ਬਿਰਖ ਹਰਿਆਵਲ, ਈਸ਼ਰ ਰੂਪ ਬੀਜ ਰੂਪ ਹੈ, ਹਿਰਨ ਗਰਭ ਰੂਪ ਅੰਕੁਰ ਰੂਪ ਹੈ, ਵੈਰਾਟ ਮੂਲ ਮੁੱਢ ਰੂਪ ਹੈ। ਸੋ ਇਸੇ ਤਰ੍ਹਾਂ ਹੀ ਬਰਮਾ ਪੱਤਰੇ ਰੂਪ ਹੈ ਤੇ ਵਿਸ਼ਨੂੰ ਡਾਲੀ ਰੂਪ ਹੈ, ਸ਼ਿਵ ਜੀ ਫਲ ਰੂਪ ਹੈ ਤੇ ਬ੍ਰਹਮ ਗਿਆਨੀ ਬੀਜ, ਸ਼ਿਵ ਜਿਹੜਾ ਫੁੱਲ ਰੂਪ ਹੈ ਤੇ ਬ੍ਰਹਮ ਗਿਆਨੀ ਫਲ ਰੂਪ ਹੈ, ਇਹਦੇ ਵਿੱਚ ਬੀਜ ਰੂਪ ਪਰਮੇਸ਼ਰ ਆਪ ਹੀ ਬਿਰਖ ਸੋ ਬਨੀਤ ਹੈ। ਇਹਦੇ ਵਿੱਚੋਂ ਜੋ ਸਾਰੀ ਤ੍ਰਿਸ਼ਨਾ ਨੂੰ ਮੇਟ ਕਰਕੇ ਮਨ ਆਨੰਦ ਹੋ ਜਾਣਾ, ਸ਼ਾਂਤ ਹੋ ਜਾਣਾ ਹੈ, ਇਹ ਸ਼ਾਂਤੀ ਰੂਪ ਸੋਹਣੀ ਇਹਦੇ ਚੋਂ ਛਾਂ ਪ੍ਰਾਪਤ ਹੋ ਰਹੀ ਹੈ ਜਗਿਆਸੂਆਂ ਨੂੰ ਬੈਠਣ ਵਾਸਤੇ। ਸਫਲਿਓ ਬਿਰਖ ਹਰਿਆਵਲਾ, ਹਰਿਆਵਲਾ ਸਫਲਿਓ ਬਿਰਖ, ਇਹ ਸਹਿਤ ਫਲਦੇ ਹੈ ਮਨੁੱਖਾ ਜਨਮ ਰੂਪੀ ਬਿਰਛ, ਬੜਾ ਭਾਰੀ ਸੁੰਦਰ ਸੋਭਨੀਕ ਹੈ, ਜਿਹਦੇ ਚ ਸ਼ਰਧਾ ਰੂਪੀ ਜੜ ਪਰਮੇਸ਼ਰ ਨੇ ਲਾਈ ਹੋਈ ਹੈ, ਪ੍ਰੇਮ ਰੂਪੀ ਅੰਕੁਰ ਜਿਸ ਚ ਪੈਦਾ ਕੀਤਾ ਹੋਇਆ ਹੈ, ਸੱਤ ਸੰਤੋਖ ਦੇ ਪੱਤਰੇ ਲਾਏ ਹੋਏ ਹਨ, ਕਰਨ ਮੁਦਤਾ ਮੈਤਰੀ ਉਪੇਖਿਆ ਆਦਿ ਟਹਿਣੀਆਂ ਲਾਈਆਂ ਹੋਈਆਂ ਹਨ। ਸੋ ਐਸਾ ਹੈ ਧਰਮ ਦੇ ਧਾਰਨੀ ਹੋਣ ਰੂਪ ਇਹ ਜਿਸ ਨੂੰ ਫੁੱਲ ਲੱਗੇ ਹੋਏ ਹਨ, ਬ੍ਰਹਮ ਗਿਆਨ ਦੀ ਸਿਖਿਆਤਾ ਦੁਆਰਾ ਆਤਮਾਨੰਦ ਦੀ ਪ੍ਰਾਪਤੀ ਰੂਪ ਇਹ ਬੜਾ ਭਾਰੀ ਸੋਹਣਾ ਫਲ ਲੱਗਾ ਹੋਇਆ ਹੈ, ਐਸਾ ਇਹ ਬ੍ਰਹਮ ਸਰੋਵਰ ਸਤਿਗੁਰੂ ਜੀ ਨੇ ਬਖਸ਼ਿਆ ਹੈ। ਜਾਂ ਅਥਵਾ ਅੰਤਸ਼ਕਰਨ ਰੂਪ ਲਾ ਲੈਣਾ ਪਹਿਲੇ ਅਰਥ ਵਿੱਚ, ਐਸਾ ਸੋਭਨੀਕ ਦਰਖਤ ਹੈ।